सारे पंजाब वासियों हिंदुस्तान वासियों नूं बचा करो, मैनू पुछो मेरा की हाल है, मैनू पुछो मेरे माँ बाप किदा तड़फ रहे, मेरा परिवार किदा तड़फ रहा, भी मैनू कुछ होना जाए। ये तो मैं 40 साल का हाँ, मेरी इम्यूनिटी सिस्टम ठीक आ, भी मैनू हल तक बुखार नहीं होया, भी मैनू हल तक रेशा नहीं होया, अगे नहीं मैनू पता भी मेरे 12 दिन किदां दे निकलने, सिर्फ वाहिगुरु परमात्मा नूं पता। बट मेरी अपील आ सारिआं नूं, मास्क मैनू भी बहुत टोकदे हुंदे सी मेरे MP साहब, इक अक्का घर बैठ काका घर बैठ। मैनू अज रवनीत सिंह बिट्टू होना की गल याद आती है, सवेरे शाम फोन से मैनू कहंदे सी काका मास्क लगा के रख, सैनिटाइज करके रख, ये कादी दलेरी है कि तुरे फिरदे आ, अज पता लग रहा। बट मैं इस चीज़ नूं कोई पछतावा नहीं कहूँगा, हो गया ये तो मैं चंगे लिए होया कि मैं चैक करा चला गया। सो तुहाडे थ्रू तुहाडे चैनल थ्रू पूरे लुधियाना नूं पूरे पंजाब नूं हिंदुस्तान वासियों नूं हथ जोड़ के चरणा च पीला भी प्लीज़ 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 ध्यान रखो, ये जिंदगी दोबारा नहीं मिलनी। कई वीडियोज भी वायरल हुई हैं, कई ऑडियोज भी वायरल हुई जिस बोलते हैं कि सानू खाण दे लई सही नहीं मिल रहा, तो सानू जिहड़ा होर भी काफ़ी प्रबंध जिहड़े ने करन वाले पए ने, तां लोक उहनां तों डरदे ने सिविल हॉस्पिटल ते। तुसीं इधर अपने आप सैल्फ क्वारंटाइन विच क्यों कीता गया अगर सिविल हॉस्पिटल बिल्कुल ठीक सीगा? हाँ, सच्चाई यह है कि बैडां की घाट होने कारण लोग तड़फदे ने, बाहर गर्मी बहुत ज़्यादा है, ये कोई दो राय नहीं है। मानयोग साढ़े MP साहब रणदीप बिट्टू जी भारत भूषण आयुष मंत्री साहब ने भी अवगत कराया पहला भी हूँ भी अगे कहे भी सिविल होस्पिटल के जगह बहुत खाली पई है, जी यूज के नहीं आ रही, और घट्टो घट दो तीन चार चार पाँच पाँच मंजिल बिल्डिंगा बना के जो जो पेशेंट मरीज आने इन्हों प्रॉब्लम ना हो। लोग पैनिक इस करके हो जाते हैं क्योंकि हर बंदा चाहता है, खास करके कोविड वाला, कि मेरे नाल कोई ना कोई एक बंदा रहे, जो कि सर पॉसिबल नहीं है। मैनू इस चीज़ का ज्ञान सीगा तां जो मैं किसी अपने नाल रखिया नहीं। ਮੈਨੂੰ ਲੱਗਦਾ ਕਿ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਆ ਇਸਦੇ ਪ੍ਰਬੰਧ ਕਰਨੇ ਚਾਹੀਦੇ, ਮੈਡੀਕਲ ਫੈਸਿਲਿਟੀਜ਼ ਦੇਣੇ ਚਾਹੀਦੇ, ਪਹਿਲਾਂ ਹੀ ਆਪਣੇ ਕੋਲ ਬੈੱਡ ਦੇ ਪ੍ਰਬੰਧ ਹੋਣ, ਤਾਂ ਆਪਾਂ ਨੂੰ ਇਹੋ ਜਿਹੀ ਦੇਖਣ ਨਾ ਮਿਲਦਾ। ਤੇ ਤੁਸੀਂ ਵੀ ਅੱਜ ਸਿਵਲ ਹਸਪੀਟਲ ਦੇ ਵਿੱਚ ਹੀ ਬੈੱਡ ਦੇ ਉੱਤੇ ਆਪਦਾ ਟ੍ਰੀਟਮੈਂਟ ਕਰਵਾ ਰਹੇ ਹੁੰਦੇ, ਤਾਂ ਸੈਲਫ ਆਈਸੋਲੇਟ ਨਾ ਕੀਤਾ ਹੁੰਦਾ, ਤਾਂ ਕਿਤੇ ਨਾ ਕਿਤੇ ਸਰਕਾਰ ਦੇ ਜਿਹੜਾ ਫਤਿਹ ਮਿਸ਼ਨ ਦੇਖਿਆ ਜਾ ਰਿਹਾ, ਤਾਂ ਇਸ ਜਗ੍ਹਾ ਦੇ ਉੱਤੇ ਜਾ ਕੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਥੋੜ੍ਹਾ ਜਿਹਾ ਘਾਟ ਲੜਕ ਰਹੀ ਹੈ ਇਸ ਜਗ੍ਹਾ ਦੇ ਉੱਤੇ? ਜਿੰਨੀ ਦੇਰ ਤੱਕ ਮੈਂ ਅੱਗੇ ਸਿਵਲ ਹਸਪੀਟਲ ਜਾਂਦਾ ਰਿਹਾ, ਤਾਂ एक काम दो काम एमरजेंसी तक हो गए, जो इंटरनल नहीं आप जावे पता नहीं लगेगा घाट कितने है, तो कि अपनी लीडरशिप में दसा, तो कि सरकार तक पहुंचेगा। तुहाडे थ्रू मैं सारा दस रहा जी, मैं ऑलरेडी दस भी चुका हुआ और बहुत जल्दी इतने काम किया जाए। गलती आ गया एक ना, ये ह्यूमन नेचर है, ह्यूमन नेचर के आप जो जाने ना, चाहे कोई बच्चा है कोई इंसान है, नौजवान है, बुजुर्ग है, औरत है, माम है, बाप है, वाइफ है, हर एक बंदे दे मन दे विच गल आउंदी है यार कि मैं तो अपने आप को बहुत रिजर्व रखा हुआ, मैं तो बहुत ज़्यादा मतलब कि अपने आप को यतनशील किया हुआ कि नहीं जी मैं कुछ इदा का इधर जाना नहीं, बहुत ज़्यादा अपने आप को संभाल के रख रहा, फिर क्यों मैनू होया? वो एक साइकोलॉजिकल इफेक्ट जो दिमाग से पैंदा तो बंदा नाल दी नाल उन्हें दोबारा फिर चूज करता। देखो कोई चंगा करना कोई माड़ा करना कुछ भी करना, बंदे ने अपने दिल और दिमाग तो दो चीज़ों को पूछना, तुम जिन्ना मर्जी किसी को समझा लो। हूँ मैनू भी मेरे घर ने बथेरा किया इधर नहीं जाना उधर नहीं जाना, बट मैनू जो चंगा लगे मैं किया, परहेज भी किया, 4 महीने हो गए लंगर सेवा भी कीतियाँ, लीडरशिप के कहते हर पास गए। चलो एक दस की गल नहीं है, ये जग जाहिर गल् ने सारिया, मैं उत्थे खड़ के फिर मन बनाया चूज किया कि मैनू इनू एक बार फिर इनू कराना चाहिए। तो उन्होंने जी ट्रूनट मशीन है, ट्रूनट मशीन से जो आप कराने तो 1.5 घंटे के आ जाता है, ट्रूनट मशीन के अगर नैगटिव आ जाए तो वह कहें भी नैगटिव आ गया, इनू हूँ दोबारा कराने की लड़ नहीं, अगर ट्रूनट मशीन से पॉजिटिव आ जाए तो भी वह कहें भी पॉजिटिव आ गया, इट मीनस ये पॉजिटिव है, इनू हूँ CPRCS जो वाला टैसट होंगे भी कराने की लड़ नहीं, इट मीनस थोड़े 2 टैसट हो गए एंड यू आर पॉजिटिव, फिर मेरा इलाज शुरू हो गया। बट एक मैं होर गल कहनी चाहवागा, मैं सिर्फ और सिर्फ अपने मन का डाउट करने लिए गुरदीप जी मैं टैस्ट कराने गया, जेडे 7-8 तरह के सिमटम होंगे ना, बुखार, गले खराश होना, सारी बॉडी दुखनी, छिक आनी, नक् चुप आनी, रेशा, नज़ला, परमात्मा की कृपा न वाहगुरु जी की कृपा के नाल मैनू एक भी सिमटम नहीं आया जो मैं टैस्ट करा गया, और हूँ मैं जेरे इलाज है, मैं अपने इस टाइम
ਪਰਸਨਲ ਰੂਮ ਦੇ ਵਿੱਚ ਆਪਣੇ ਨੂੰ ਲੌਕ ਕੀਤਾ ਹੋਇਆ ਔਰ ਇਹ ਮੇਰਾ 18 ਤਰੀਕ ਤੱਕ ਸੈਲਫ ਆਈਸੋਲੇਟ ਜਿਹਨੂੰ ਕਹਿੰਦੇ ਹੋਮ ਕੁਆਰੰਟਾਈਨ ਚੱਲ ਰਿਹਾ। ਅਗਰ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਇੱਕ ਝਲਕ ਦਿਖਾਉਣਾ ਚਾਹੁੰਦਾ ਇੱਕ ਇਹਦੇ ਵਿੱਚ ਕਿ ਮੈਂ ਕਿੱਦਾਂ ਬੈਠਾ ਔਰ ਮੇਰੇ ਕੀ ਇੱਥੇ ਇੰਤਜ਼ਾਮ ਨੇ ਆਪਣੇ ਰੂਮ ਦੇ ਵਿੱਚ ਕਿੱਦਾਂ ਕਿੱਦਾਂ ਈਵਨ ਮੈਂ ਆਪਣੇ ਬਰਤਨ ਤੱਕ ਆਪ ਸਾਰੇ ਸਾਫ ਕਰਦਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਰ ਇੱਕ ਹੋਰ ਤੁਹਾਨੂੰ ਗੱਲ ਪੁੱਛਣਾ ਜ਼ਰੂਰ ਚਾਹਾਂਗੇ ਜੀ ਜੀ, ਜਦੋਂ ਤੁਸੀਂ ਟੈਸਟ ਕਰਵਾਉਣ ਦੇ ਲਈ ਤੁਸੀਂ ਗਏ ਹੋ ਤਾਂ ਤੁਹਾਨੂੰ ਉੱਥੋਂ ਦੇ ਜਿਹੜੇ ਟੈਸਟ ਕਰਵਾਉਣ ਦੇ ਪ੍ਰਬੰਧ ਨੇ ਤੁਹਾਨੂੰ ਪ੍ਰਬੰਧ ਕਿਵੇਂ ਲੱਗੇ? ਬਹੁਤ ਗੁੱਡ ਪ੍ਰਬੰਧ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਆਹ ਦੇਖੋ ਜੀ ਇਹ ਮੇਰੀਆਂ ਵਾਟਰ ਬੋਟਲਸ ਨੇ ਜੀ, ਇਹ ਮੇਰਾ ਰੂਮ ਕੈਟਲ ਹੈ ਜੀ, ਉਸ ਤੋਂ ਬਾਅਦ ਜਿਹੜੇ ਮੈਂ ਬਰਤਨ ਯੂਜ਼ ਕਰ ਰਿਹਾ ਜੀ ਉਹ ਜਿਹੜਾ ਬਰਤਨ ਇੱਕ ਵਾਰੀ ਮੇਰੇ ਅੰਦਰ ਆ ਗਿਆ ਜੀ ਉਹ ਮੈਂ ਬਰਤਨ ਬਾਹਰ ਨਹੀਂ ਜਾਣ ਦਿਆਂਗਾ ਜੀ, ਆਹ ਮੇਰੇ ਬਰਤਨ ਹੈ ਜੀ ਇਹ ਸਾਰਾ ਯੂਜ਼ਡ ਹੈ ਜੀ, ਵਾਸ਼ਰੂਮ ਮੇਰਾ ਮੇਰੇ ਨਾਲ ਹੈ ਜੀ। ਠੀਕ ਹੈ ਜੀ, ਬਹੁਤ ਕੋਈ ਵੀ ਕੋਈ ਪ੍ਰੋਬਲਮ ਨਹੀਂ ਹੈ ਘਰ ਦੇ ਵਿੱਚ ਵੀ ਕਿਉਂਕਿ ਮੈਂ ਹੋਮ ਕੁਆਰੰਟਾਈਨ ਹੈ, ਹੋਮ ਕੁਆਰੰਟਾਈਨ ਦੇ ਵਿੱਚ ਸਰ ਹੋਮ ਕੁਆਰੰਟਾਈਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਹੋਮ ਕੁਆਰੰਟਾਈਨ ਤੁਸੀਂ ਤਾਂ ਕੁਆਰੰਟਾਈਨ ਆਪਣੇ ਆਪ ਨੂੰ ਕਰ ਲਿਆ ਹੈ, ਲੇਕਿਨ ਕਈ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਕਈ ਲੋਕ ਹੁੰਦੇ ਨੇ ਕਿ ਗਰੀਬ ਪਰਿਵਾਰਾਂ ਤੋਂ ਹੁੰਦੇ ਨੇ ਜਿਹੜੇ ਆਪਣੇ ਆਪ ਨੂੰ ਹੋਮ ਕੁਆਰੰਟਾਈਨ ਕਰਨਾ ਚਾਹੁੰਦੇ ਪਰ ਕਰ ਨਹੀਂ ਪਾਉਂਦੇ ਹੈਗੇ ਤੇ ਉਹਨਾਂ ਨੂੰ ਸਿਵਲ ਹਸਪੀਟਲ 'ਚ ਰਹਿਣਾ ਪੈਂਦਾ। ਤੁਹਾਨੂੰ ਡਰ ਲੱਗਦਾ ਵੀ ਸਿਵਲ ਹਸਪੀਟਲ ਦੇ ਵਿੱਚ ਪਤਾ ਨਹੀਂ ਕੀ ਹੋਊਗਾ ਕਿ ਸਿਵਲ ਹਸਪੀਟਲ ਦੇ ਵਿੱਚ ਚਲੇ ਜਾਵਾਂਗੇ ਤਾਂ ਸਾਨੂੰ ਪ੍ਰਬੰਧ ਨਹੀਂ ਮਿਲਣ, ਕਿਉਂਕਿ ਕਈ ਵੀਡੀਓਜ਼ ਵੀ ਵਾਇਰਲ ਹੋਈਆਂ ਤੇ ਕਈ ਆਡੀਓਜ਼ ਵੀ ਵਾਇਰਲ ਹੋਈਆਂ ਜਿਸ ਦੇ ਵਿੱਚ ਬੋਲਦੇ ਨੇ ਕਿ ਸਾਨੂੰ ਖਾਣ ਦੇ ਲਈ ਸਹੀ ਨਹੀਂ ਮਿਲ ਰਿਹਾ ਤੇ ਸਾਨੂੰ ਜਿਹੜਾ ਹੋਰ ਵੀ ਕਾਫੀ ਪ੍ਰਬੰਧ ਜਿਹੜੇ ਨੇ ਕਰਨ ਵਾਲੇ ਪਏ ਨੇ ਤਾਂ ਲੋਕ ਉਹਨਾਂ ਤੋਂ ਡਰਦੇ ਨੇ ਸਿਵਲ ਹਸਪੀਟਲ ਦੇ। ਤੁਸੀਂ ਫਿਰ ਆਪਣੇ ਆਪ ਨੂੰ ਸੈਲਫ ਕੁਆਰੰਟਾਈਨ ਦੇ ਘਰ ਦੇ ਵਿੱਚ ਕਿਉਂ ਕੀਤਾ ਗਿਆ ਅਗਰ ਸਿਵਲ ਹਸਪੀਟਲ ਬਿਲਕੁਲ ਠੀਕ ਸੀਗਾ? ਸਰ ਮੈਂ ਦੱਸਦਾ ਜੀ, ਉੱਥੇ ਵੀ ਸਰ ਸ਼ਮਤਾ ਨੇ ਬੈਡਸ ਦੀਆਂ, ਸਰ ਮੇਰੇ ਸਾਹਮਣੇ ਦੀ ਗੱਲ ਹੈ ਜਦੋਂ ਮੈਂ 12 ਵਜੇ ਜਿਸ ਦਿਨ 4 ਤਰੀਕ ਜੁਲਾਈ ਨੂੰ ਮੇਰਾ ਟਰੂਨਟ ਹੋਇਆ, ਮਤਲਬ ਕਿ ਰੱਬ ਨੂੰ ਜਾਣ ਦੇਣੀ ਸੱਚਾਈ ਵਾਲੀ ਗੱਲ ਦੱਸਦਾ, ਇਹ ਨਹੀਂ ਵੀ ਮੈਂ ਕੋਈ ਸਰਕਾਰ ਦੇ ਵਿੱਚ ਜਾਂ ਕਾਂਗਰਸੀ ਹਾਂ ਤਾਂ ਕਰਕੇ ਨਾ ਇਹੋ ਜਿਹਾ ਕੁਛ ਨਹੀਂ, ਆਮ ਨਾਗਰਿਕ ਹੋ ਕੇ ਸੱਚਾਈ ਦੱਸੂੰਗਾ। ਬਹੁਤ ਵਧੀਆ ਸਟਾਫ ਹੈ, 12 ਵਜੇ ਮੈਂ ਪਹੁੰਚਿਆ, ਜੇ ਮੈਂ ਚਾਹੁੰਦਾ ਤਾਂ ਮੇਰਾ 12:10 ਤੇ ਟਰੂਨਟ ਹੋ ਜਾਣਾ ਸੀਗਾ, ਨਹੀਂ ਪਹਿਲਾਂ ਲੋਕ ਲਾਈਨ 'ਚ ਲੱਗੇ ਹੋਏ ਸੀਗੇ, 1:36 ਤੇ ਮੇਰੇ ਕੋਲ ਪੂਰਾ ਰਿਕਾਰਡ ਹੈ। ਮੈਂ ਆਮ ਲੋਕਾਂ ਦੇ ਵਾਂਗੂ ਜਿਹੜਾ ਉੱਥੇ ਬਲੂ ਸਕਿਓਰ ਬਣਿਆ ਹੋਇਆ ਉੱਥੇ ਜਾ ਕੇ ਮੈਂ ਆਪਣਾ ਪਰਚੀ ਕਟਾਈ ਹੈ ਖਿੜਕੀ 'ਤੇ ਖੜ੍ਹੇ ਹੋ ਕੇ, ਨਾ ਕਿ ਕੋਈ ਅੰਦਰ ਜਾ ਕੇ, ਪਲੱਸ ਲਾਈਨ ਦੇ ਵਿੱਚ ਮੈਂ ਲੱਗ ਕੇ ਗੈਪ ਪਾ ਕੇ 4-4, 5-5 ਮੀਟਰ ਦਾ ਵੱਖਰੇ ਦਾ ਗੈਪ ਪਾ ਕੇ ਐਮਰਜੈਂਸੀ ਦੇ ਵਿੱਚ 1:36 'ਤੇ ਡਾਕਟਰ ਅਨਮੋਲ ਹੋਣਾ ਨੇ ਮੇਰਾ ਟੈਸਟ ਕੀਤਾ, 2:45 ਵਜੇ ਮੇਰੀ ਰਿਪੋਰਟ ਆਈ ਹੈ, 12 ਵਜੇ ਤੋਂ ਲੈ ਕੇ 6:30-7 ਵਜੇ ਤੱਕ ਮੈਂ ਇੱਕ ਹੀ ਬੈੱਡ 'ਤੇ ਐਮਰਜੈਂਸੀ ਦੇ ਅੰਦਰ ਲੇਟਿਆ ਔਰ ਮੇਰੇ ਨਾਲ ਬਾਕੀ ਲੋਕ ਵੀ ਲੇਟੇ ਹੋਏ ਸੀਗੇ। ਹਾਂ ਸੱਚਾਈ ਇਹ ਹੈ ਕਿ ਬੈੱਡਾਂ ਦੀ ਘਾਟ ਹੋਣ ਕਾਰਨ ਲੋਕ ਤੜਫਦੇ ਨੇ, ਬਾਹਰ ਗਰਮੀ ਬਹੁਤ ਜ਼ਿਆਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮਾਨਯੋਗ ਸਾਡੇ ਐਮ ਪੀ ਸਾਹਿਬ ਰਣਜੀਤ ਬਿੱਟੂ ਜੀ, ਭਾਰਤ ਭੂਸ਼ਣ ਆਯੁਸ਼ ਮੰਤਰੀ ਸਾਹਿਬ ਨੂੰ ਵੀ ਅਵਗਤ ਕਰਾਇਆ ਸੀ ਪਹਿਲਾਂ ਵੀ, ਹੁਣ ਵੀ ਅੱਗੇ ਕਹਾਂਗੇ ਵੀ ਸਿਵਲ ਹੋਸਪਿਟਲ ਦੇ ਵਿੱਚ ਨਾ ਜਗ੍ਹਾ ਬਹੁਤ ਖਾਲੀ ਪਈ ਹੈ, ਜਿਹੜੀ ਯੂਜ਼ ਦੇ ਵਿੱਚ ਨਹੀਂ ਆ ਰਹੀ, ਉਹਦੇ ਵਿੱਚ ਘੱਟੋ ਘੱਟ 2-3, 4-4, 5-5 ਮੰਜ਼ਲੀ ਬਿਲਡਿੰਗਾਂ ਬਣਾ ਕੇ ਤਾਂ ਜੋ ਜਿਹੜੇ ਪੇਸ਼ੈਂਟ ਮਰੀਜ਼ ਹਨ ਇਹਨਾਂ ਨੂੰ ਪ੍ਰੋਬਲਮ ਨਾ ਹੋਵੇ। ਮੈਂ ਤੁਹਾਨੂੰ ਆਪ ਬੀਤੀ ਸੱਚਾਈ ਦੱਸ ਰਿਹਾ ਵੀ ਜਿਹੜੇ ਬੈੱਡ 'ਤੇ ਮੈਂ ਬੈਠਾ ਸੀ ਉਹਦੇ ਸਾਹਮਣੇ ਜਿੰਨੇ ਪੇਸ਼ੈਂਟ ਸੀ, ਇਕੱਲੇ ਇਕੱਲੇ ਨੂੰ ਚਾਹ, ਦੁੱਧ, ਪਾਣੀ, ਦੇਖੋ ਐਨ ਜੀ ਓਜ਼ ਵੀ ਬਹੁਤ ਸੇਵਾ ਕਰ ਰਹੀਆਂ, ਉੱਦਣ ਪਹਿਲੇ ਦਿਨ ਬਹਿ ਕੇ ਮੈਨੂੰ ਮਹਿਸੂਸ ਹੋਇਆ ਵੀ ਕਹਿੰਦੇ ਨੇ ਵੀ ਐਨ ਜੀ ਓ ਸੇਵਾ ਕਰਦੇ, ਵਾਕਈ ਬਹੁਤ ਐਨ ਜੀ ਓ ਸੇਵਾ ਕਰਦੀ ਹੈ। ਮੈਂ 2 ਚਪਾਤੀਆਂ ਅਤੇ ਦਾਲ ਉੱਥੇ ਖਾਧੀ, ਮੈਂ ਦੁੱਧ ਉੱਥੇ ਪੀਤਾ, ਮੈਂ 2 ਵਾਰੀ ਚਾਹ ਉੱਥੇ ਪੀਤੀ, ਮੰਗਵਾਉਣ ਨੂੰ ਮੈਂ ਆਪਣੇ ਘਰੋਂ ਮੰਗਵਾ ਸਕਦਾ ਸੀ, ਸਾਹਮਣੇ ਕੰਟੀਨ ਸੀ, ਬਟ ਨਹੀਂ, ਜੋ ਐਨ ਜੀ ਓ ਦਾ ਆਇਆ ਜਾਂ ਜੋ ਹੋਸਪਿਟਲ ਦਾ ਜੋ ਸਿਸਟਮ ਸੀ ਉਹਦੇ ਵਿੱਚ ਹੀ ਰਹਿ ਕੇ ਆਪਣੇ ਆਪ ਨੂੰ ਅਸੀਂ ਕੀਤਾ। ਔਰ ਮੈਂ ਦੇਖਿਆ ਲੋਕ ਪੈਨਿਕ ਇਸ ਕਰਕੇ ਹੋ ਜਾਂਦੇ ਨੇ ਕਿਉਂਕਿ ਹਰ ਬੰਦਾ ਚਾਹੁੰਦਾ, ਖਾਸ ਕਰਕੇ ਕੋਵਿਡ ਵਾਲਾ, ਕਿ ਮੇਰੇ ਨਾਲ ਕੋਈ ਨਾ ਕੋਈ ਇੱਕ ਬੰਦਾ ਰਹੇ, ਜੋ ਕਿ ਸਰ ਪੋਸੀਬਲ ਨਹੀਂ ਹੈ। ਮੈਨੂੰ ਇਸ ਚੀਜ਼ ਦਾ ਗਿਆਨ ਸੀਗਾ ਤਾਂ ਜੋ ਮੈਂ ਕਿਸੇ ਨੂੰ ਆਪਣੇ ਨਾਲ ਰੱਖਿਆ ਨਹੀਂ, ਨਹੀਂ ਤਾਂ ਮੈਂ ਵੀ ਆਪਣੇ ਬ੍ਰਦਰ ਨੂੰ, ਫਾਦਰ ਨੂੰ ਜਾਂ ਆਪਣੀ ਵਾਈਫ ਨੂੰ ਜਾਂ ਕਜ਼ਨ ਨੂੰ ਕਿਸੇ ਨੂੰ ਵੀ ਰੱਖ ਸਕਦਾ ਸੀ, ਕਿਸੇ ਦੋਸਤ ਨੂੰ ਵੀ, ਦੋਸਤਾਂ ਮਿੱਤਰਾਂ ਦੇ ਵੀ ਫੋਨ ਆਏ ਆ ਵੀ ਇਹ ਚੀਜ਼ ਹੀ ਇੱਦਾਂ ਦੀ ਹੈ, ਇਹਦੇ ਵਿੱਚ ਆਪਾਂ ਕਿਸੇ ਨੂੰ ਵੀ ਆਪਣੇ ਨਾਲ ਨਹੀਂ ਰੱਖ ਸਕਦੇ। ਤੁਸੀਂ ਗੱਲ ਕਰ ਰਹੇ ਹੋ ਸਿਵਲ ਹਸਪੀਟਲ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਪੇਸ਼ੈਂਟ ਆ ਰਹੇ ਨੇ, ਘਾਟ ਪੈ ਰਹੇ ਬੈੱਡ ਸੀ, ਤਾਂ ਹੁਣ ਅਗਰ ਬਣਾਉਣਾ ਵੀ ਸ਼ੁਰੂ ਕਰ ਦਿਆਂਗੇ ਤਾਂ ਕਾਫੀ ਟਾਈਮ ਲੱਗ ਜੂਗਾ, ਤਾਂ ਤੁਹਾਨੂੰ ਲੱਗਦਾ ਕਿ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਇਸਦੇ ਪ੍ਰਬੰਧ ਕਰਨੇ ਚਾਹੀਦੇ, ਮੈਡੀਕਲ ਫੈਸਿਲਿਟੀਜ਼ ਦੇਣੇ ਚਾਹੀਦੇ, ਪਹਿਲਾਂ ਹੀ ਆਪਣੇ ਕੋਲ ਬੈੱਡ ਦੇ ਪ੍ਰਬੰਧ ਹੋਣ,
ਤਾਂ ਆਪਾਂ ਨੂੰ ਇਹੋ ਜਿਹੀ ਦੇਖਣ ਨਾਲ ਮਿਲਦਾ ਤੇ ਤੁਸੀਂ ਵੀ ਅੱਜ ਸਿਵਲ ਹਸਪੀਟਲ ਦੇ ਵਿੱਚ ਹੀ ਬੈਡਸ ਦੇ ਉੱਤੇ ਆਪਦਾ ਟ੍ਰੀਟਮੈਂਟ ਕਰਵਾ ਰਹੇ ਹੁੰਦੇ ਤਾਂ ਸੈਲਫ ਆਈਸੋਲੇਟ ਨਾ ਕੀਤਾ ਹੁੰਦਾ ਤਾਂ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਫਤਿਹ ਮਿਸ਼ਨ ਦੇਖਿਆ ਜਾ ਰਿਹਾ ਤਾਂ ਇਸ ਜਗ੍ਹਾ ਦੇ ਉੱਤੇ ਜਾ ਕੇ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਥੋੜ੍ਹਾ ਜਿਹਾ ਘਾਟ ਲਟਕ ਰਹੀ ਹੈ ਇਸ ਜਗ੍ਹਾ ਦੇ ਉੱਤੇ? ਬਿਲਕੁਲ ਗੁਰਦੀਪ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਚੀਜ਼ ਨਾਲ, ਸਾਰੀ ਆਵਾਮ ਨਾਲ ਸਹਿਮਤ ਹਾਂ। ਪਰ ਜਿੰਨੀ ਦੇਰ ਤੱਕ ਘਰੋਂ ਜਾਵਾਂਗੇ ਨਹੀਂ, ਜਿੰਨੀ ਦੇਰ ਤੱਕ ਮੈਂ ਅੱਗੇ ਸਿਵਲ ਹਸਪੀਟਲ ਜਾਂਦਾ ਰਿਹਾ ਤਾਂ ਇੱਕ ਕੰਮ ਦੋ ਕੰਮ ਐਮਰਜੈਂਸੀ ਤੱਕ ਹੋ ਗਏ, ਜਦੋਂ ਇੰਟਰਨਲ ਨਹੀਂ ਆਪਾਂ ਜਾਵਾਂਗੇ ਪਤਾ ਨਹੀਂ ਲੱਗੇਗਾ ਘਾਟ ਕਿੱਥੇ ਹੈ ਤਾਂ ਕਿੱਦਾਂ ਆਪਣੀ ਲੀਡਰਸ਼ਿਪ ਨੂੰ ਦੱਸਾਂਗੇ ਤਾਂ ਕਿੱਦਾਂ ਸਰਕਾਰ ਤੱਕ ਪਹੁੰਚੇਗਾ? ਤੁਹਾਡੇ ਥਰੂ ਮੈਂ ਸਾਰਾ ਦੱਸ ਰਿਹਾ ਜੀ, ਮੈਂ ਆਲਰੇਡੀ ਦੱਸ ਵੀ ਚੁੱਕਾ ਹੋਇਆ ਔਰ ਬਹੁਤ ਜਲਦੀ ਇਹ 'ਤੇ ਕੰਮ ਕੀਤਾ ਜਾਏਗਾ। ਤੇ ਸਰ ਅੱਜ ਕੱਲ੍ਹ ਜਿਹੜੀ ਆ ਲੈਬ ਟੈਸਟ ਕੀਤੀ ਜਾ ਰਹੀ ਹੈ ਤੇ ਮਿਡ ਕਰੋਨਾ ਦੇ ਵਿੱਚ ਕਰੋਨਾ ਦੇ ਕੇਸਿਸ ਜਿਹੜੇ ਸੀਗੇ ਬਹੁਤ ਘੱਟ ਦੇਖਣ ਨੂੰ ਮਿਲ ਰਹੇ ਸੀਗੇ, ਜਦੋਂ ਮਾਰਚ ਦੇ ਵਿੱਚ ਸਟਾਰਟਿੰਗ ਹੋਈ ਆ ਜਦੋਂ ਕਰਫਿਊ ਲਗਾ ਦਿੱਤਾ ਗਿਆ ਸੀ ਤਾਂ ਬਹੁਤ ਘੱਟ ਜਿਹੜੇ ਦੇਖਣ ਨੂੰ ਮਿਲ ਰਹੇ ਸੀਗੇ ਵੀ ਕਰੋਨਾ ਦੇ ਪੇਸ਼ੈਂਟਸ ਪੋਜ਼ਿਟਿਵ ਘੱਟ ਆ ਰਹੇ, ਤਾਂ ਜਦੋਂ ਲੋਕਡਾਊਨ ਖੋਲ੍ਹ ਦਿੱਤਾ ਗਿਆ ਤਾਂ ਕਰਫਿਊ ਹਟਾ ਦਿੱਤਾ ਗਿਆ ਤਾਂ ਹੁਣ ਹੌਲੀ ਹੌਲੀ ਜਿਹੜਾ ਪੰਜਾਬ ਦੇ ਵਿੱਚ ਹਰ ਇੱਕ ਵਰਗ ਨੂੰ ਖੋਲ੍ਹਿਆ ਜਾ ਰਿਹਾ ਹੈ ਤਾਂ ਇਹਦੇ ਨਾਲ ਨਾਲ ਹਰੇਕ ਦਸਵੇਂ ਬੰਦੇ ਨੂੰ ਜਿਹੜਾ ਕਰੋਨਾ ਜਿਹੜਾ ਪੋਜ਼ਿਟਿਵ ਮਰੀਜ਼ ਸਾਹਮਣੇ ਆ ਰਿਹਾ ਤੇ ਇਸ ਤਰੀਕੇ ਦੇ ਨਾਲ ਮਿਸ਼ਨ ਫਤਿਹ ਆਪਣਾ ਕਿਸ ਤਰੀਕੇ ਨਾਲ ਫਤਿਹ ਹੋਵੇਗਾ ਕਿ ਅਗਰ ਇਸੇ ਤਰੀਕੇ ਨਾਲ ਵੱਧਦੇ ਰਹੇ ਪੇਸ਼ੈਂਟ? ਬਿਲਕੁਲ, ਮੈਂ 5 ਦਿਨ ਤੱਕ ਪਹਿਲਾਂ ਸਾਰੀਆਂ ਅਖਬਾਰਾਂ ਪੜ੍ਹਦਾ ਸੀਗਾ, ਹੁਣ ਮੈਂ ਅਖਬਾਰਾਂ ਪੜ੍ਹਨੇ ਵੀ ਬੰਦ ਕਰਤੀਆਂ, ਬਟ ਮੈਂ ਨੈਟ ਤੇ ਅੱਜ ਵੀ ਸਰਚ ਮਾਰ ਰਿਹਾ ਸੀਗਾ। ਦੇਖੋ ਠੀਕ ਆ ਵੀ ਹੋਮ ਕੁਆਰੰਟਾਈਨ ਹੋ ਗਏ ਆ, ਆਪਣੇ ਰੂਮ ਚ ਬੈਠੇ ਆ, ਟੀਵੀ ਦੇਖ ਰਹੇ ਆ, ਪਰਮਾਤਮਾ ਦਾ ਨਾਮ ਲੈ ਰਹੇ ਆ, ਜਾਪ ਕਰ ਰਹੇ ਆ, ਯੋਗਾ ਕਰ ਰਹੇ ਆ, ਰੂਮ ਦੇ ਵਿੱਚ ਹੀ ਸੈਰ ਕਰ ਰਹੇ ਆ, ਬਟ ਕਿਤੇ ਨਾ ਕਿਤੇ ਜਾ ਕੇ ਜਿਹੜਾ ਮਾਹੌਲ ਖਰਾਬ ਹੋ ਰਿਹਾ, ਮਨ ਨੂੰ ਕਿਤੇ ਧੱਕਾ ਲੱਗਦਾ ਵੀ ਅੱਜ ਲੁਧਿਆਣਾ ਸਾਡੇ ਪੰਜਾਬ ਚ ਨੰਬਰ 1 ਆ ਗਿਆ। ਮੈਨੂੰ ਜੋ ਪਤਾ ਲੱਗਿਆ ਵੀ 1100 ਪਲੱਸ ਆਪਣੇ ਹੋ ਗਏ, ਕਿੱਥੇ ਅਸੀਂ 5ਵੇਂ 6ਵੇਂ ਨੰਬਰ ਤੇ ਜਾ ਰਹੇ ਸੀਗੇ, ਜਲੰਧਰ ਸਾਡੇ ਤੋਂ ਉੱਪਰ ਸੀ, ਉਸ ਤੋਂ ਉੱਪਰ ਅੰਮ੍ਰਿਤਸਰ ਸੀਗਾ ਤੇ ਅੱਜ ਅਸੀਂ 1 ਨੰਬਰ ਤੇ ਹੋ ਗਏ। ਦੇਖੋ ਜੀ, ਮੈਂ ਕਿਸੇ ਦੇ ਵਿੱਚ ਕੋਈ ਕਸੂਰ ਨਹੀਂ ਕੱਢ ਸਕਦਾ, ਹੱਥ ਜੋੜ ਕੇ ਸਾਰਿਆਂ ਦੇ ਚਰਨਾਂ 'ਚ ਅਪੀਲ ਹੈ ਤੁਹਾਡੇ ਚੈਨਲ ਥਾਈਂ ਸਾਰੇ ਦਰਸ਼ਕਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਬਚਾਅ ਕਰੋ। ਮੈਨੂੰ ਪੁੱਛੋ ਮੇਰਾ ਕੀ ਹਾਲ ਆ, ਮੈਨੂੰ ਪੁੱਛੋ ਮੇਰੇ ਮਾਂ ਬਾਪ ਕਿੱਦਾਂ ਤੜਫ ਰਹੇ ਆ, ਮੇਰਾ ਪਰਿਵਾਰ ਕਿੱਦਾਂ ਤੜਫ ਰਿਹਾ ਵੀ ਮੈਨੂੰ ਕੁਛ ਹੋ ਨਾ ਜਾਵੇ। ਇਹ ਤਾਂ ਮੈਂ 40 ਸਾਲ ਦਾ ਆ, ਮੇਰੀ ਇਮਿਊਨਿਟੀ ਸਿਸਟਮ ਠੀਕ ਆ, ਵੀ ਮੈਨੂੰ ਹਾਲੇ ਤੱਕ ਬੁਖਾਰ ਨਹੀਂ ਹੋਇਆ, ਵੀ ਮੈਨੂੰ ਹਾਲੇ ਤੱਕ ਰੇਸ਼ਾ ਨਹੀਂ ਹੋਇਆ, ਅੱਗੇ ਨਹੀਂ ਮੈਨੂੰ ਪਤਾ ਵੀ ਮੇਰੇ 12 ਦਿਨ ਕਿੱਦਾਂ ਦੇ ਨਿਕਲਣੇ, ਸਿਰਫ ਵਾਹਿਗੁਰੂ ਪਰਮਾਤਮਾ ਨੂੰ ਪਤਾ। ਬਟ ਮੇਰੀ ਅਪੀਲ ਆ ਸਾਰਿਆਂ ਨੂੰ, ਮਾਸਕ, ਮੈਨੂੰ ਵੀ ਬਹੁਤ ਟੋਕਦੇ ਹੁੰਦੇ ਸੀ ਮੇਰੇ MP ਸਾਹਿਬ ਵੀ ਕਾਕਾ ਘਰ ਬੈਠ, ਕਾਕਾ ਘਰ ਬੈਠ। ਮੈਨੂੰ ਅੱਜ ਰਵਨੀਤ ਸਿੰਘ ਬਿੱਟੂ ਹੋਣਾ ਦੀ ਗੱਲ ਯਾਦ ਆਉਂਦੀ ਆ, ਸਵੇਰੇ ਸ਼ਾਮ ਫੋਨ ਤੇ ਮੈਨੂੰ ਕਹਿੰਦੇ ਸੀ ਕਾਕਾ ਮਾਸਕ ਲਗਾ ਕੇ ਰੱਖ, ਸੈਨੇਟਾਈਜ਼ ਕਰਕੇ ਰੱਖ, ਇਹ ਕਾਹਦੀ ਦਲੇਰੀ ਆ ਵੀ ਤੁਰੇ ਫਿਰਦੇ ਆ, ਅੱਜ ਪਤਾ ਲੱਗ ਰਿਹਾ। ਬਟ ਮੈਂ ਇਸ ਚੀਜ਼ ਨੂੰ ਕੋਈ ਪਛਤਾਵਾ ਨਹੀਂ ਕਹੂੰਗਾ, ਹੋ ਗਿਆ, ਇਹ ਤਾਂ ਮੈਂ ਚੰਗੇ ਲਈ ਹੋਇਆ ਕਿ ਮੈਂ ਚੈੱਕ ਕਰਾਉਣ ਚਲਾ ਗਿਆ। ਸੋ ਤੁਹਾਡੇ ਥਰੂ, ਤੁਹਾਡੇ ਚੈਨਲ ਥਰੂ ਪੂਰੇ ਲੁਧਿਆਣਾ ਨੂੰ, ਪੂਰੇ ਪੰਜਾਬ ਨੂੰ, ਹਿੰਦੁਸਤਾਨ ਵਾਸੀਆਂ ਨੂੰ ਹੱਥ ਜੋੜ ਕੇ ਚਰਨਾਂ 'ਚ ਅਪੀਲ ਆ ਵੀ ਪਲੀਜ਼ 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 ਧਿਆਨ ਰੱਖੋ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਕਿਉਂ, ਕਰੋਨਾ ਵਾਇਰਸ ਦਾ ਇਲਾਜ ਤਾਂ ਭਾਅ ਜੀ ਕੋਈ ਹੈ ਨਹੀਂ, ਵੈਕਸੀਨ ਤਾਂ ਕੋਈ ਆਈ ਨਹੀਂ। ਗਰਮ ਪਾਣੀ ਪੀ ਰਿਹਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ, 3 ਕਿਲੋ ਮੇਰਾ ਵੇਟ ਉੜਿਆ ਜੀ 4 ਦਿਨਾਂ ਦੇ ਵਿੱਚ, ਅੱਗੇ ਪਤਾ ਨਹੀਂ ਕੀ ਹੋਣਾ। ਸਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਤਾਂ ਪਹਿਲਾਂ ਮਿਸ਼ਨ ਫਤਿਹ ਵਿੱਚ ਕਿਹਾ ਗਿਆ ਸੀਗਾ ਕਿ 2 ਗਜ਼ ਦੂਰੀ ਬਹੁਤ ਜ਼ਰੂਰੀ, ਵੀ ਦੂਰੀ ਰੱਖਣੀ ਬਹੁਤ ਜ਼ਰੂਰੀ ਹੈ, ਲੇਕਿਨ ਚਾਹੇ ਕੋਈ ਵੀ ਪਾਰਟੀ ਹੋਵੇ ਤਾਂ ਧਰਨੇ ਲਗਾਏ ਜਾਂਦੇ ਨੇ, ਤਾਂ ਧਰਨੇ ਦੇ ਵਿੱਚ ਸੋਸ਼ਲ ਡਿਸਟੈਂਸਿੰਗ ਜਿਹੜੀ ਆ ਮੇਨਟੇਨ ਨਹੀਂ ਕੀਤੀ ਜਾਂਦੀ, ਐਨ ਜੁੜ ਜੁੜ ਕੇ ਖੜਿਆ ਜਾਂਦਾ ਧਰਨਿਆਂ ਦੇ ਵਿੱਚ। ਤੁਸੀਂ ਵੀ ਕਾਫੀ ਧਰਨਿਆਂ ਦੇ ਵਿੱਚ ਗਏ ਹੋ, ਤੁਸੀਂ ਜੁਆਇਨ ਕੀਤਾ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਉਹ ਵੀ ਉੱਥੇ ਗਲਤੀ ਹੋਈ ਹੈ ਕਿ ਲੋਕ ਸਭ ਇਕੱਠੇ ਹੁੰਦੇ ਸੀਗੇ ਤਾਂ ਉਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਜਿਸ ਦੇ ਨਾਲ ਤੁਹਾਨੂੰ ਕਰੋਨਾ ਪੋਜ਼ਿਟਿਵ ਜਿਹੜਾ ਹੋਣਾ ਪਿਆ? ਸਰ ਵੀਡੀਓ ਵੀ ਹੈ ਸਾਡੇ ਕੋਲ ਸਾਰਿਆਂ ਕੋਲ, ਕਾਂਗਰਸ ਪਾਰਟੀ ਦਾ ਜਿੱਦਣ ਧਰਨਾ ਸੀ DC ਸਾਹਿਬ ਦਫ਼ਤਰ ਦੇ ਬਾਹਰ, ਉਦੋਂ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਗੈਪ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਵਰਕਰ ਸਾਰੇ ਪਹੁੰਚ ਜਾਂਦੇ ਹਨ। ਸਰ ਅੱਜ ਦੇਖੋ ਅਕਾਲੀ ਦਲ ਵਾਲਿਆਂ ਨੇ ਵੀ ਕੀਤਾ, ਮੈਂ ਕਿਸੇ 'ਚ ਕਸੂਰ ਨਹੀਂ ਕੱਢਣਾ ਚਾਹੁੰਦਾ, ਮਾਨਯੋਗ ਰਣਜੀਤ ਸਿੰਘ ਢਿੱਲੋਂ ਸਾਹਿਬ, ਮਦਨ ਲਾਲ ਬੱਗਾ ਜੀ ਸਾਰੇ ਸੀਗੇ, ਵਰਕਰਾਂ ਦਾ ਜੋਸ਼ ਹੀ ਇੱਦਾਂ ਦਾ ਆ ਜਾਂਦਾ ਵੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਮੈਂ ਤਾਂ ਸਭ ਨੂੰ ਅਪੀਲ ਕਰੂੰਗਾ ਜੀ, ਧਰਨੇ ਪ੍ਰਦਰਸ਼ਨ ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ, ਪਾਰਟੀਆਂ ਦਾ ਕੰਮ ਹੈਗਾ, ਬਟ ਭਾਜੀ ਪਲੀਜ਼ ਇਹ ਕੰਮ ਘਰੋਂ ਵੀ ਹੋ ਸਕਦਾ। ਮੰਨਦਾ ਮੈਂ ਇਸ ਚੀਜ਼ ਨੂੰ, ਇਹ ਬਹੁਤ ਵੱਡੀ ਸਾਡੇ ਦੇ ਵਿੱਚ ਗਲਤੀ ਹੈ, ਭੁੱਲ ਹੈ, ਮੈਂ ਇਸ ਚੀਜ਼ ਦੀ ਸ਼ਬਾ ਵੀ ਮੰਗਦਾ ਸਾਰੀ ਆਵਾਮ ਤੋਂ। ਸਰ ਅਸੀਂ ਵੀ ਤੁਹਾਨੂੰ ਚਾਹੁੰਦੇ ਵੀ ਜਲਦੀ ਜਲਦੀ ਸਿਹਤ ਆਵੋ, ਠੀਕ ਹੋਵੋ ਤੇ ਆਪਣੇ ਜਿਹੜੇ ਪਾਰਟੀ ਦੇ ਵਿਹੜੇ ਵਰਕ ਕਰਨ ਵਾਲੇ ਨੂੰ ਕਰੋ। ਤਾਂ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਮਿਸ਼ਨ ਫਤਿਹ ਦੀ ਗੱਲ ਕਰ ਰਹੇ ਹੋ ਤਾਂ ਮਿਸ਼ਨ ਫਤਿਹ ਜ਼ਰੂਰ ਹੋਵੇਗਾ, ਸਾਡੀ ਉਮੀਦ ਹੈ, ਔਰ ਤੁਸੀਂ ਵੀ ਜਲਦੀ ਠੀਕ ਹੋਵੋ। ਤੁਹਾਡਾ ਬਹੁਤ ਬਹੁਤ ਧੰਨਵਾਦ ਲੁਧਿਆਣਾ ਟਾਈਮ ਨਾਲ ਗੱਲਬਾਤ ਕਰਨ ਦੇ ਲਈ। ਤੇ ਇਹ ਸਨ ਸਾਡੇ ਨਾਲ ਰਾਜੀਵ ਰਾਜਾ ਜੀ, ਜੋ ਕਿ ਕਰੋਨਾ ਪੋਜ਼ਿਟਿਵ ਨੇ, ਜੋ ਆਪਣੇ ਆਪ ਨੂੰ ਸੈਲਫ ਆਈਸੋਲੇਟ ਕੀਤਾ ਜਿਹਨਾਂ ਨੇ ਘਰ ਦੇ ਵਿੱਚ, ਔਰ ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਨਾਲ ਗੱਲ ਕਰਕੇ ਸਾਨੂੰ ਪਤਾ ਲੱਗਿਆ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਸਿਮਟਮਸ ਜਿਹੜੇ ਨਜ਼ਰ ਨਹੀਂ ਆਏ ਸੀਗੇ ਤੇ ਉਹਨਾਂ ਨੇ ਟੈਸਟ ਕਰਵਾਏ ਸੀ, ਟੈਸਟ ਕਰਵਾਉਣ ਤੋਂ ਬਾਅਦ ਜਦੋਂ ਰਿਪੋਰਟ ਆਈ ਹੈ ਤਾਂ ਉਹਨਾਂ ਨੂੰ ਆਪਣੇ ਘਰ ਜਿਹੜਾ ਸੈਲਫ ਆਈਸੋਲੇਟ ਆਪਣੇ ਆਪ ਨੂੰ ਕਰਕੇ
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਪਬਲਿਕ ਟਾਈਮਜ਼ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲੋ।